ओके अपन कर रहे सी एग्जाम्स तो पहला, ठीक है, बेबे जी वार्तक लेख कर रहे सी, राइटर है हरपाल सिंह पन्नू। ये आप वन वर्ड क्वेश्चन आंसर्स किए हुए ने, ठीक है, अगर थानू याद होए अज आप वे प्रश्न उत्तर करने ने। तो पहला मैनू यदा दसोगे समरी की है, एनीवन अगर किसी नु याद होवे वार्तक लेख बेबे जी विच कहा की गया सी, है किसी नु याद? रमीक, आशप्रीत, दिया, एनीवन, किसी नु याद नहीं है? ओके मैं थोनू दस दिनी है समरी, ठीक है। इस लेख विच ना लेखक जड़ा है वो अपनी बेबे जी बारे गल्लां करता है, अपनी बेबे जी दे वो जड़ा जवानी दा टाइम सी ओनू याद करता होया कहिंदा है कि किस तरह ओदे बेबे जी ने तो बेबे जी बहुत ज्यादा चंगे सुभा दे सी, ठीक है, ते उन्हां नू कदी भी ओ लेखक ते कदी भी गुस्सा नहीं सी करदे। लेखक पुरानियां यादां ताजियां करता होया कहिंदा है कि ओदे बेबे जी बहुत सारे अलंकार यूज करते सन, जिन्हां दे विच ओदी उपमा अलंकार फेमस सी उन्हां दा, मतलब वो हर गल नू बहुत ज्यादा एग्जाम्पल दिंदे हुंदे सीगे, ठीक है। उन्हां दी जिहड़ी भाषा दी टकसाल सी बहुत वधिया सी, मीन्स उन्हां दी लैंग्वेज उत्ते पूरी कमांड सी, ठीक है। ते बहुत ज्यादा मेहनती सन, पर वो एक गरीब फैमिली दे नाल बिलोंग करते सन। उन्होंने कभी भी वो 16 साल दे सन जो उन्हां दी मैरिज हो गई सी, ठीक है, ते हुण उन्हां दी उम्र जड़ी है वो 90 साल दी सी। गरीब परिवार नाल बिलोंग करते सी, ते उन्हां दा विआह हो गया सी, ते जिहड़े उन्हां दे पेरेंट्स सीगे पेका घर वो काफी अमीर सी, उन्हां कोल 50 एकड़ तक जमीन सी, ते वो सारी दी सारी हेल्प करते सन बेबे जी दी, ठीक है। बेबे ने कदी भी अपने सहुरे घर नूं अपना परिवार नहीं समझिया सी, उन्होंने हमेशा पेके परिवार दे नाल उन्हां दा लगाव रहा सीगा, ठीक। ते उन्हां दी एक मामी दा भी नाम आया है, लेखक दी मामी दा नाम गुरदयाल कौर, जो कि बहुत ज्यादा सोहनी सी, ठीक है। उहदी तुलना उन्हें हीर नाल कीती है कि जिस तरह हीर बहुत ज्यादा सोहनी है, ते उन्हां नूं लगदा सीगा कि उहदी मामी दा सुभाव बहुत ही वधिया है, जबकि ओदे जड़े बापू जी सन लेखक दे बापू जी उन्हां दा सुभाव बहुत ज्यादा सख्त सी, बेबे दा सुभाव बहुत नरम सी, प्यार भरिया सी, ठीक है। ते वो बहुत सारिया उन्हों गल्लां आखदी है बचपन दे विच, लेखक कदी अपने नानके जांदा है, कदी दादके जांदा है, पटियाले जदों जांदा है ते ओदे बेबे जी कहिंदी है, ओदी बेबे रोण लग पैंदी है, फिर उहनूं कहिंदा कि मैं कोई लड़ाई लड़न नहीं चलिया, ठीक है। फिर ओह कहिंदी है कि जदों ईवन के जानवर भी अपनी माँ तो अलग होंगे ने ते रोना आ जाता है, ठीक है। ते फिर वो लेखक जड़ा है उसकी पढ़ाई दे विच भी उसके नानका परिवार बहुत ज्यादा उसकी हेल्प करता है, ठीक है, उन्हें हर एक चीज प्रोवाइड की जाती है। फिर लेखक ते उसकी माँ जड़ी हैं वो एक दिन किसी बस विच बैठ के जा रहे होंगे हैं, उसे एक वो फनी जिहा हादसा होंगे है जिसे एक भाई जड़ा है वो भुजिया खाता, वो मुंह सारे का सारा खोल के खाता है, ठीक है। ओदी बेबे बहुत ज्यादा हसमुख सुभा दी सी, ते बाद विच उन्होंने दस्या है कि जदों बेबे घर हुंदी सी तां सारा जिहड़े दिन ने वो त्योहारां वांग लगदे सी, उहनां दे घर लिपा पोची कीती जांदी सी। इत्थे एक आया सी ना पांडू दा परोला, वो भी मैं तुहानूं दस्या सी, ठीक है ना, कि पहला पहला की हुंदा सी घरां दे विच पक्के फर्श नहीं सी हुंदे, कोई मार्बल वगैरह नहीं सी लगाया जांदा, पहला पहला सिर्फ मिट्टी वगैरह दे नाल लिपा पोची कीती जांदी सी। फिर जदों दुशहरा दिवाली कोई भी फेस्टिवल आंदा सी ते उहो लिपा पोची करदे सन, ठीक है, घरां ते डिजाइन वगैरह पवांदे सन अलग अलग तरहां दे, राइट। उस तो बाद विच उन्होंने दस्या है कि एंड मोमेंट ते बेबे जी बहुत ज्यादा बुजुर्ग हो चुके सन ते उह अपने आप नूं जिंदरा कहिंदे सन, ताला कहिंदे सन, घर दा ताला, ठीक है। ते बच्चियां नूं उह की कहिंदे सन? चाबी कहिंदे सन, क्योंकि बच्चे जिहड़े हन उह खुशी ते खेड़े दिंदे सन, ते लेखक दा अपनी माँ दे नाल बहुत ज्यादा प्यार सी। फिर वो एंड दे विच अपनी माँ दे कोल जांदा है ओदे पिंड, ठीक है, ते उहनूं सारियां यादां ओदियां ताजियां हो जांदियां। फिर वो अपने भरा नूं कहिंदा है कि तू इन्हां दी देखभाल हमेशा करनी है, ठीक है, ते इसे तरह ही जिहड़ा लेख है ओहदा एंड हो जांदा है। क्लियर है, आ गया याद सब नूं? ठीक है, वन वर्ड क्वेश्चन आंसर आपां इहदे कर चुके हाँ, तो लॉन्ग क्वेश्चन आंसर्स आप अच्छे से करने ने डिस्कस, ठीक है। फिर तुम अपनी फेयर कॉपी लिख लई हो, पहला तो सार ही सी जो मैं थोड़ा बोल दिता है, सार नु चाहे बेटा तुम अपनी फेयर कॉपी के ना लिखियो, ठीक है, बट इन लॉन्ग जरूर कर लियो, ठीक है, थोड़ा पता होना चाहिए है। ओके फर्स्ट क्वेश्चन है, लेखक दे बचपन का जीवन कहो जिहा सी?
लेखक दे बचपन दा जीवन किहो जिहा सी? यस दिया, लेखक दे बचपन दा जीवन बहुत ही मौज मस्ती वाला सी। वो अपना सारा दिन पढ़ते, खेडते, डंगर चारते, खेती विच हाथ वटाउंदे, दरखत दे चढ़ते ते उतरते ते छाला मारदा करदा सी। उसनू अपने बेबे पासों बहुत प्यार मिलदा सी अते कदे बेबे घर ना हुंदी तां वो चुपचाप गुम सुम जिहा रहिंदा अते उसदा किसे नाल गल करन नू दिल नहीं करदा सी। बेबे दे घर होण नाल उसनू हर दिन त्योहार वांग लगदा ते वो अपनी बेबे नाल हर वक्त समा व्यतीत करदा। बेबे सिर उपर कड़ा चुकदी अते पानी भरन जांदी तां हर गेड़ ओ उसदे कमीज नू उसदी कन्नी फड़ी नाल नाल तुरी जांदा। कई वार तां लत्तां विच उलझ के डिगदा ते बेबे डिगनों मसा बचदी सी। ठीक है, वेरी गुड। रवनीत, यस मैम, लेखक दे बचपन का जीवन बहुत ही मौज मस्ती वाला सी। उसनों अपने बेबे पासों बहुत ज्यादा प्यार मिलता सी अते जदों बेबे घर नहीं हुंदी सी तां ओह चुपचाप गुम सम जिहा रहिंदा सी अते उसदे किसे नाल भी गल करन नूं दिल भी सी नहीं करता। बेबे दे घर होण नाल उसनों हर दिन रात त्योहार वांग बतीत हुंदे सन। ओह अपने बेबे नूं बहुत प्यार करता सी। ठीक है, राइट बेटा। कि जोड़ा बचपन सी लेखक दा बहुत ही ज्यादा मौज मस्ती वाला सी। बहुत ज्यादा मौज मस्तियां करता सी जदों ओदी बेबे कोल हुंदी सी तां सारे ओनू दिन त्योहार जोड़ा भी जिन्ने भी दिन हुंदे सी ओनू त्योहारां वर्गे लगदे सीगे। फिर जिस तरह दिया ने कहा कि जदों ओ पानी भरदा, जदों बाहर जांदा अपने बेबे दी कन्नी फड़ के जांदा, ठीक है, कमीज दी कन्नी फड़ के जांदा, ते जदों बेबे घर नहीं सी हुंदी ते सारा घर इदां लगदा सी जिस तरह घर विच कोई भी नहीं सी। ठीक है, क्लियर। फर्स्ट क्वेश्चन। सेकंड है, पुत्तर दे घरों तुरंत समय मां पुत्तर दी आपसी गलबात दा वर्णन करो। यस आशप्रीत। यस मैम, जदों पटियाले पढ़ते हैं लेखक घरों तुरन लगदा तां उसकी बेबे दियां अखां छलक पैंदियां। लेखक खूब हसदा ते उसनूं पुछदा कि होया, मैं कि उस सरहद उत्ते जंग लड़न चलिया है कि उसने रोना धोना शुरू कर दिता है। ये सुन के वह अखां पूंझती हुई कहती, कटरू वछरू कोई सरहदा उत्ते लड़न नहीं जाते, पर जरा अखां ते ओन तो ओले हो जान तां मावां मझां गावां अड़िंगन लंघ पैंदियां हन, रस्से रस्से तड़ाउंदियां हन। ठीक है, ओके, गुड। एनीवन एल्स? सेम क्वेश्चन, उन्हां दी माँ पुत्र दी आपसी गलबात दा वर्णन। नो, ओके। जो अर्शप्रीत ने बोलिया वो आंसर ठीक है, राइट। कि जो लेखक छोटा हुंदा सी ते वो पटियाले पढ़न जाता सी, ठीक है, ते पटियाले दी बस पढ़न लग्या जदों वो तुरदा तां लेखक दी माँ जिहड़ी है ओहदी अखां विच हंझू आ जांदे सन, अथरू आ जांदे सन, क्योंकि वो अपने पुत्तर दे नाल बहुत ज्यादा प्यार करदी सी। ठीक है, ते फिर ओहनू कहिंदा है बेबे नू कि मैं कोई जंग लड़न या लड़ाई लड़न थोड़ी चलिया। ते ओहदी बेबे कहिंदी कि जिहड़े कट्टे बच्चे हुंदे ने, कट्टे बच्चे जिहड़े मझां गावां दे बच्चे, ओह लड़न नहीं जांदे, ते पशु पंछी भी जिन्ने भी जानवर भी हुंदे ने सारे अपने बच्चों नू प्यार करदे ने, इसलिए कोई भी माँ जिहड़ी वो अपने बच्चे नू दूर जांदे होए देख नहीं सकदी ते ओहदी अखां विच अथरू आ जांदे हन। फिर कुछ लिख सकदे हो कि इस तो पता लगदा है कि लेखक अते उसकी माँ दा आपस विच बहुत ज्यादा प्यार सी। ठीक है, नेक्स्ट है, लेखक दे परिवार भी उसके नानके ऑकवर्ड समय किवें मदद करदे सन? यस रमनीक। यस मैम, लेखक दे मामे चंगे वाहीकार सन। उन्हां कोल 50 एकड़ जमीन सी। जदों कदी वेले से लेखक दी मां बच्चियां लई नवे कपड़े जां कापियां किताबां ना खरीद सकती तां ओह अपने पेक्यां ते जाके पैसे लैके आउंदी सी। लेखक दे मामे दुध हट्टी गां जां मझ लै जांदे अते ताजी सूई मझ जां गां छड जांदे, जिस करके लेखक होना नूं दुध घ्यो दी कोई कमी ना रहिंदी सी। ठीक है, गुड। यस आशप्रीत। यस मैम,
ਲੇਖਕ ਦੇ ਮਾਮੇ ਰੱਜੇ ਪੁੱਜੇ ਜ਼ਿਮੀਂਦਾਰ ਸਨ। ਉਹ ਲੇਖਕ ਦੇ ਪਰਿਵਾਰ ਦੀ ਬਹੁਤ ਸਹਾਇਤਾ ਕਰਦੇ ਸਨ। ਜਦੋਂ ਘਰ ਵਿੱਚ ਉਹਨਾਂ ਦੇ ਕੱਪੜੇ ਜਾਂ ਕਿਤਾਬਾਂ ਕਾਪੀਆਂ ਲੈਣ ਲਈ ਪੈਸੇ ਨਾ ਹੁੰਦੇ ਤਾਂ ਉਹਨਾਂ ਦੀ ਬੇਬੇ ਆਪਣੇ ਮਾਮਿਆਂ ਦੇ ਜਾਂਦੀ ਤੇ ਉੱਥੋਂ ਉਹ ਖਾਲੀ ਹੱਥ ਨਹੀਂ ਸੀ ਆਉਂਦੀ। ਉਹ ਉਹਨਾਂ ਦੇ ਘਰੋਂ ਦੁੱਧ, ਹੱਟੀ, ਮੱਝ ਜਾਂ ਗਾਂ ਲੈ ਕੇ ਸੂਈ ਹੋਈ ਛੱਡੀ ਛੱਡ ਜਾਂਦੇ। ਉਹ ਲੇਖਕ ਹੋਰਾਂ ਨੂੰ ਘਿਓ ਤੇ ਖੋਆ ਦਿੰਦੇ ਤੇ ਘੋੜੀ ਉੱਤੇ ਝੂਟੇ ਦਿੰਦੇ। ਠੀਕ ਹੈ, ਓਕੇ, ਦੀਆ। ਲੇਖਕ ਦੇ ਮਾਮੇ ਚੰਗੇ ਵਾਹੀਕਾਰ ਸਨ। ਉਹਨਾਂ ਕੋਲ ਪੈਸੇ ਦੀ ਬਿਲਕੁਲ ਕਮੀ ਨਹੀਂ ਸੀ ਅਤੇ 50 ਏਕੜ ਜ਼ਮੀਨ ਵੀ ਸੀ। ਜਦੋਂ ਕਦੀ ਕਿਸੇ ਵੇਲੇ ਬੇਬੇ ਸਾ ਉਹ ਲੇਖਕ ਲਈ ਨਵੇਂ ਕੱਪੜੇ ਜਾਂ ਕਿਤਾਬਾਂ ਕਾਪੀਆਂ ਖਰੀਦ ਵਾਸਤੇ ਪੈਸੇ ਨਾ ਹੁੰਦੇ ਤਾਂ ਉਹ ਰੋਂਦੀ ਜਦੋਂ ਉਹ ਸਕੂਲ ਚਲੇ ਜਾਂਦੇ ਸਨ। ਇਸ ਇਹੋ ਜਿਹੇ ਮੌਕਿਆਂ ਤੇ ਉਹ ਨਾਨਕੇ ਜਾ ਪੁੱਛਦੀ ਆ ਤੇ ਉਹ ਕਦੇ ਬੇਬੇ ਦੇ ਭਰਾ ਉਸਨੂੰ ਕਦੇ ਖਾਲੀ ਹੱਥ ਨਾ ਮੁੜਨ ਦਿੰਦੇ। ਦੁੱਧੋਂ ਹੱਟੀ ਗਾਂ ਜਾਂ ਮੱਝ ਉਹ ਲੈ ਜਾਂਦੇ ਆ ਤੇ ਤਾਜ਼ੀ ਸੂਈ ਛੱਡ ਜਾਂਦੇ। ਇਸ ਉਹਨਾਂ ਕਰਕੇ ਉਹਨਾਂ ਦੇ ਘਰ ਵਿੱਚ ਘਿਓ, ਖੋਇਆ, ਦੁੱਧ ਦੀ ਕਦੀ ਕਮੀ ਨਾ ਆਉਂਦੀ। ਉਹ ਲੇਖਕ ਨੂੰ ਕੌੜੀ ਉੱਪਰ ਝੂਟੇ ਵੀ ਦਿੰਦੇ। ਲੇਖਕ ਅਨੁਸਾਰ ਇਹੀ ਸਵਰਗ ਹੈ। ਠੀਕ ਹੈ, ਗੁੱਡ, ਰਾਈਟ ਬੇਟਾ। ਕਿ ਲੇਖਕ ਦੇ ਜਿਹੜੇ ਮਾਮੇ ਸਨ ਉਹ ਚੰਗੇ ਵਾਹੀਕਾਰ ਜਾਂ ਜ਼ਿਮੀਦਾਰ ਸਨ। ਉਹਨਾਂ ਕੋਲ ਬਹੁਤ ਸਾਰੀ ਜ਼ਮੀਨ ਸੀ, ਜ਼ਮੀਨ ਵੀ ਲਿਖ ਸਕਦੇ ਹੋ ਤੁਸੀਂ, 50 ਏਕੜ ਸੀ। ਠੀਕ ਹੈ, ਉਹ ਹਰ ਕਿਉਂਕਿ ਲੇਖਕ ਦੀ ਮਾਤਾ ਦਾ ਇਹ ਵਿਆਹ ਜਿਹੜਾ ਹੈ ਉਹ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਸੀ। ਠੀਕ ਹੈ, ਤੇ ਉਹਦੇ ਕੋਲ ਕਦੀ ਵੀ ਲੇਖਕ ਦੀਆਂ ਸਧਰਾਂ ਜਾਂ ਉਹਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਇੰਨੇ ਜ਼ਿਆਦਾ ਪੈਸੇ ਨਹੀਂ ਸਨ ਹੁੰਦੇ, ਤੇ ਇਸ ਲਈ ਲੇਖਕ ਦੇ ਜਿਹੜੇ ਮਾਮੇ ਸਨ ਉਹ ਉਸਦੀ ਹਰ ਤਰੀਕੇ ਦੇ ਨਾਲ ਮਦਦ ਕਰਦੇ ਸਨ। ਉਹਨੂੰ ਘੋੜੀ ਉੱਤੇ ਝੂਟੇ ਦਿੰਦੇ। ਲੇਖਕ ਵੀ ਕੀ ਕਰਦਾ ਸੀ, ਜਦੋਂ ਦੇਖੋ ਉਹਦੇ ਕੋਲ ਕੋਈ ਨਵੀਂ ਕਿਤਾਬ ਨਾ ਹੁੰਦੀ, ਕਾਪੀ ਨਾ ਹੁੰਦੀ, ਤੇ ਉਹਦੇ ਮਾਮੇ ਉਹਨੂੰ ਦੇ ਕੇ ਜਾਂਦੇ ਸਨ। ਠੀਕ ਹੈ, ਉਹਦੀ ਮਾਮੀ ਦਾ ਲੇਖਕ ਦੇ ਨਾਲ ਬਹੁਤ ਜ਼ਿਆਦਾ ਲਗਾਵ ਸੀ। ਫਿਰ ਜਿਹੜੀ ਗਾਂ ਜਾਂ ਮੱਝ ਦੁੱਧ ਨਹੀਂ ਦਿੰਦੀ ਹੁੰਦੀ ਉਹਨੂੰ ਵਾਪਸ ਲੈ ਜਾਂਦੇ ਸਨ, ਤੇ ਤਾਜ਼ੀ ਸੂਈ ਹੋਈ ਗਾਂ ਜਾਂ ਮੱਝ ਉੱਥੇ ਛੱਡ ਜਾਂਦੇ ਸਨ। ਠੀਕ ਹੈ, ਤੇ ਇਸੇ ਤਰ੍ਹਾਂ ਲੇਖਕ ਦੇ ਘਰ ਵਿੱਚ ਕਦੀ ਵੀ ਦੁੱਧ ਘਿਓ ਦੀ ਕਮੀ ਨਹੀਂ ਸੀ ਰਹਿੰਦੀ। ਠੀਕ, ਔਰ ਤੁਸੀਂ ਬੱਚੇ ਇਹਦੇ ਜਿਹੜੇ ਕੁਸ਼ਚਨ ਆਂਸਰ ਸੀ ਨਾ ਉਹ ਲਿਖਣੇ ਇਸ ਤਰੀਕੇ ਦੇ ਨਾਲ ਹੈ ਕਿ ਉਹ 4 ਮਾਰਕਸ ਦੇ ਬਣ ਜਾਣ। ਠੀਕ ਹੈ, ਕਿਉਂਕਿ ਵਾਰਤਕ ਲੇਖ ਵਿੱਚੋਂ ਵੀ ਤੁਹਾਨੂੰ 4 ਮਾਰਕਸ ਦੇ ਹੀ ਪ੍ਰਸ਼ਨ ਉੱਤਰ ਆਉਣੇ ਨੇ, ਰਾਈਟ। ਸੋ ਇਸੇ ਲਈ ਮੈਂ ਡਿਸਕਸ ਕਰ ਰਹੀ ਹਾਂ ਤੁਹਾਡੇ ਨਾਲ ਕਿ ਇਹਨੂੰ ਥੋੜਾ ਜਿਹਾ ਇਲੈਬੋਰੇਟ ਕਰਕੇ ਨੀਅਰ ਅਬਾਊਟ 7-8 ਲਾਈਨਾਂ ਦਾ ਤੁਹਾਡਾ ਆਂਸਰ ਇਹ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਕਿ 2-3 ਲਾਈਨਾਂ ਦਾ ਆਂਸਰ ਹੋ ਜਾਵੇ। ਠੀਕ ਹੈ, ਓਕੇ, ਨੈਕਸਟ। ਲੇਖਕ ਦੇ ਘਰ ਦੀ ਲੀਪਾ ਪੋਚੀ ਅਤੇ ਸਜਾਵਟ ਦਾ ਕੰਮ ਕਿਵੇਂ ਕੀਤਾ ਜਾਂਦਾ ਸੀ? ਯੈਸ ਅਸ਼ਮਿਤ, ਦੁਸਹਿਰੇ ਤੋਂ ਪਹਿਲਾਂ ਲੇਖਕ ਦੇ ਕੱਚੇ ਘਰ ਦੀ ਲੇਪਾ ਪੋਚੀ ਦਾ ਕੰਮ ਸ਼ੁਰੂ ਹੋ ਜਾਂਦਾ। ਉਹ ਸਾਰੇ ਰਲ ਕੇ ਕੰਮ ਕਰਦੇ। ਕੰਧਾਂ ਉੱਪਰ ਪਾਂਡੂ ਦਾ ਪਰੋਲਾ ਫਿਰਦਾ ਤੇ ਫਰਸ਼ ਗਾਇਰ ਨਾਲ ਲਿਪਿਆ ਜਾਂਦਾ। ਕੋਈ ਗਾਰੇ ਪਾਣੀ ਪਾ ਰਿਹਾ ਹੁੰਦਾ, ਦੂਜਾ ਕਹੀ ਨਾਲ ਗੋਹਾ ਅਤੇ ਤੂੜੀ ਗਾਰੇ ਵਿੱਚ ਰਲਾ ਰਿਹਾ ਹੁੰਦਾ। ਕੋਈ ਚੀਜ਼ਾਂ ਵਸਤਾਂ ਪਰੇ ਪਰੇ ਕਰ ਰਿਹਾ ਹੁੰਦਾ ਤੇ ਕੋਈ ਲਿਪਣ ਵਿੱਚ ਮਦਦਗਾਰ ਹੁੰਦਾ। ਖੁਰਲੀਆਂ ਤੱਕ ਸਭ ਕੁਛ ਲਿਪਿਆ ਜਾਂਦਾ। ਘਰ ਦੀਆਂ ਛੱਤਾਂ ਵੀ ਪਸ਼ੂਆਂ ਦੇ ਸਿੰਘਾਂ ਨੂੰ ਤੇਲ ਲਾ ਦਿੱਤੇ ਜਾਂਦੇ ਤੇ ਚਾਰੇ ਪਾਸੇ ਸੁੰਘਦੇ ਆ। ਕੰਧਾਂ ਉੱਪਰ ਟੰਗਣ ਲਈ ਬਾਪੂ ਜੀ ਤਸਵੀਰਾਂ ਵੀ ਲਿਆਉਂਦੇ ਸਨ। ਠੀਕ ਹੈ, ਵੈਰੀ ਗੁੱਡ। ਯੈਸ ਬੀਆ, ਦੁਸਹਿਰਿਆਂ ਤੋਂ ਪਹਿਲਾਂ ਲੇਖਕ ਦੇ ਕੱਚੇ ਘਰ ਦਾ ਲਿਪਾ ਪੋਚੀ ਦਾ ਕੰਮ ਸ਼ੁਰੂ ਹੋ ਜਾਂਦਾ ਸੀ। ਉਹ ਸਾਰੇ ਰਲ ਮਿਲ ਕੇ ਕੰਮ ਕਰਦੇ ਸਨ ਅਤੇ ਕੰਧਾਂ ਉੱਪਰ ਪਾਂਡੂ ਦਾ ਪਰੋਲਾ ਫੇਰਿਆ ਜਾਂਦਾ ਸੀ ਅਤੇ ਫਰਸ਼ ਨੂੰ ਗਾਰੇ ਨਾਲ ਲਿਪਿਆ ਜਾਂਦਾ ਸੀ। ਕੋਈ ਗਾਰੇ ਵਿੱਚ ਪਾਣੀ ਪਾ ਰਿਹਾ ਹੁੰਦਾ ਸੀ ਅਤੇ ਕੋਈ ਗੋਹਾ ਤੂੜੀ ਗਾਰੇ ਵਿੱਚ ਮਿਲਾਉਂਦਾ। ਲੇਖਕ ਦੇ ਪਿਤਾ ਜੀ ਕੰਧਾਂ ਉੱਤੇ ਤਸਵੀਰਾਂ ਵੀ ਲਾਉਂਦੇ ਸਨ। ਠੀਕ ਹੈ, ਓਕੇ, ਰਮਨੀ। ਯੈਸ ਮੈਮ, ਦੁਸਹਿਰੇ ਤੋਂ ਪਹਿਲਾਂ ਲੇਖਕ ਦੇ ਕੱਚੇ ਘਰ ਦੀ ਲੀਪਾ ਪੋਚੀ ਦਾ ਕੰਮ ਸ਼ੁਰੂ ਹੋ ਜਾਂਦਾ ਸੀ। ਉਹ ਸਾਰੇ ਰਲ ਮਿਲ ਕੇ ਕੰਮ ਕਰਦੇ ਸਨ। ਕੰਧਾਂ ਉੱਪਰ ਪਾਂਡੂ ਦਾ ਪਰੋਲਾ ਫਿਰਦਾ ਤੇ ਫਰਸ਼ ਗਾਰੇ ਨਾਲ ਲਿਪਿਆ ਜਾਂਦਾ ਸੀ। ਕੋਈ ਗਾਰੇ ਵਿੱਚ ਪਾਣੀ ਪਾ ਰਿਹਾ ਹੁੰਦਾ ਸੀ ਤੇ ਦੂਜਾ ਕਹੀ ਨਾਲ ਗੋਹਾ ਅਤੇ ਤੂੜੀ ਗਾਰੇ ਵਿੱਚ ਰਲਾ ਰਿਹਾ ਹੁੰਦਾ ਸੀ। ਕੋਈ ਚੀਜ਼ਾਂ ਵਸਤਾਂ ਪਰੇ ਪਰੇ ਕਰ ਰਿਹਾ ਹੁੰਦਾ ਸੀ ਤੇ ਕੋਈ ਲਿਪਣ ਵਿੱਚ ਮਦਦ ਕਰ ਰਿਹਾ ਹੁੰਦਾ ਸੀ। ਪਸ਼ੂਆਂ ਦੇ ਸਿੰਘਾਂ ਨੂੰ ਵੀ ਤੇਲ ਲਾਇਆ ਜਾਂਦਾ ਸੀ। ਚਾਰੇ ਪਾਸੇ ਸੁਗੰਧੀਆਂ ਹੁੰਦੀ ਸੀ। ਕੰਧਾਂ ਉੱਪਰ ਟੰਗਣ ਲਈ ਉਹਨਾਂ ਦੇ ਬਾਪੂ ਜੀ ਤਸਵੀਰਾਂ ਲਿਆਉਂਦੇ ਸਨ।
ठीक है क्लियर बेटा कि उन्होंने घर जिन्ना भी सजावट का काम से दशहरे तो पहला शुरू हो जाता से पांडू का परोला फेरिया जाता। पांडू का परोला तुम्हें दस्सिया सी चूड़ी होंगी है और येलो कलर के छोटे छोटे जे घा जहा हों की हों कि वो थोड़ा जहा ना हो जाता सख्त जहा हो जाता है ठीक है। वो मिट्टी जी है वो ईजीली उखड़ती नहीं है। सारे काम शुरू किए जाते सी फर्श वगैरह लीपा पोची की जाती सी मिट्टी फेरी जाती सी तस्वीरां टंगियां जांदियां सन ठीक है। तो इसे तरह ही सारे घर के कामों के उस टाइम पे मदद करते सन। नेक्स्ट क्वेश्चन है औखा काम नेपरे चाढ़न लई नेपरे मतलब कंप्लीट करन लई बेबे अपने पुत्रां नूं की संदेश दिंदी है। यस अश्विक बेबे औखा कम नेपरे चाढ़न लई अपने पुत्र नू हल्ला शेरी दिंदी है। वो जदों बेबे नू किसी काम दे खतरियां बारे दसदे तां ओ कहंदी कि मक्खियां दे डंग तो डरदियां आदमी ने मखियाल खाना नहीं छड़िया, तो लत्ते मारदियां गावां दा दुध चोनो कि असी हट जांदे हां। कदी कहा है कि किसी ने कि इन्नी तूड़ी विचों कौन दाने कढ़दा है, फिर खेत विच किस करके नहीं वाउन जावांगे कि कंडियाली बड़ी है। किले दी कंड वांग जमिया हुईया रुईया तोड़ के तैयार कीती जमीन दे आंधी रोटी पका के खाधी है असा। तुसी माड़े को खतरे तो घबरा गए, दुआनी जुआनी जुआनी दे दिनी इन्नी ताकत होया करदी सी, इन्ना हौसला सी कि प्यास लगी है फिर की होया जे पानी नहीं, खूह पुट्टो ते पानी पियो। औखी तीस केड़ी है जे रब साथ देवे भरोसा रखो गुरु तुहाडे अंग संग है। वेरी गुड प्रॉपर आंसर। यस दिया औखा काम शुरू करने तो पहला जेकर बेबे नाल उस बारे जिक्र कर दे तो बेबे उन्होंने समझाती सी कि इस सानू औखे कम्मा तो डरना नहीं चाहिए। वो दसदी सी कि मक्खियां दे डंगा तो डर के लोगों ने शहद खाना तो नहीं छड़िया, दुलत्ते मारन वाली गां दा दुध चोना भी असी नहीं छड़िया, कंडियाई होने दे बावजूद भी असी तूड़ी विच कणक दे दाने कढ़दे हाँ। जवानी वो उन्होंने समझाती है कि जवानी के दिनों विच वधेरी ताकत हुंदी है, जेकर प्यास लगी है तो पानी नहीं तो खूह पुट के पानी पियो, जेकर रब साथ देवे तो कोई भी चीज औखी नहीं हुंदी। ठीक है गुड राइट। अपने पुत्रां नूं वो हल्ला शेरी दिंदी है, वो चाहती है कि वो दे पुत्र जड़े ने बहुत ज्यादा बहादुर हो ठीक है, और किसी भी समस्या का सामना वो बहुत डट के करन। फिर वो उन्होंने काफी उदाहरण दिंदी हुई कहती है कि जिस तरह मक्खियां तो डरदियां कि मक्खी जड़ी शहद की मक्खी होंगी डंग बहुत मारदी है ना, ते वो तो डरदियां कभी भी लोगों ने शहद खाना नहीं छड़िया। फिर जे आप दुध चाहते हाँ कई बार गां या मझ सू पहचानती नहीं है तो लत्ते मतलब को लत्त मारनी शुरू कर देंगे आप ही दुध चो हट जाते हाँ ठीक है। तो इसे तरह ये कहते हैं कि जे प्यास लगी हो खूह घुट के पानी पीओ, मतलब इदा बहादुरी तो उन्होंने अलग अलग किस्से सुनाती है। फिर उन्होंने कहती है कि जे थोड़े तो दिल में इच्छा होवे कोई काम करने की तो कोई भी काम औखा नहीं हुंदा, जे परमात्मा साथ होवे हर कोई चीज जी है सौखी लगती है ठीक है। ते अपने बेबे तो प्रेरणा लैके उहदे पुत्र भी इन्ना ही रस्तियां ते तुरदे सन। ओके नेक्स्ट क्वेश्चन है इस पाठ विच बेबे जिंदरा अते कुंजियां, कुंजियां मतलब कीज ठीक है, जिंदरा मतलब ताले, किन्हां दी वरतदी है अते क्यों। अश्प्रीत बेबे जिंदरा शब्द अपने लई ते कुंजियां शब्द अपने बच्चियां लई वरतदी है। वो जिंदरा इन्हां पुंजियां नाल ही खुलदा सी ते इस नूं ओही खोल के इस दा अंदर फरोल सकदे सन जिस विच बहुत कुछ सी। ठीक है और बाकी भी बेटा पार्टिसिपेट करो, ये तीन चार बच्चे ही पार्टिसिपेट कर रहे हैं, गुजा कृतिका पूर्वी आशा। जो मैं तुम्हें उतार सुनाया उस भी दस जिंदरा बेबे किनू कहती है अपने आप नूं, ते कुंजियां किनू कहती है बच्चियां नूं कहती है ठीक है। ओके रमनी यस मैम, इस पाठ विच बेबे चिंदरा शब्द अपने लिए वरती है अते कुंजियां शब्द अपने बच्चियां लिए वरती है, क्योंकि बच्चियां दे आन नाल ही मां रूपी जिंदरा खुल के खुशियां अते हासे प्राप्त करती है। इस विच जिंदरा वैसे भी बच्चियां नूं मन्निया जांदा है क्योंकि उन्हां दे सिर ते कोई फिक्र नहीं होंदी।
ਬੱਚਿਆਂ ਨੂੰ ਬਜ਼ੁਰਗਾਂ ਨੂੰ। ਬਜ਼ੁਰਗਾਂ ਨੂੰ ਹਾਂ ਠੀਕ ਹੈ ਗੁੱਡ ਰਾਈਟ। ਬੇਬੇ ਕੀ ਕਰਦੀ ਹੈ ਜਿੰਦਰਾ ਆਪਣੇ ਆਪ ਨੂੰ, ਆਪਾਂ ਕਹਿੰਦੇ ਨਾ ਬਜ਼ੁਰਗ ਜਿਹੜੇ ਹੁੰਦੇ ਨੇ ਉਹ ਘਰ ਦੇ ਤਾਲੇ ਹੁੰਦੇ ਨੇ, ਤੇ ਤੁਸੀਂ ਲਾਈਨ ਲਿਖ ਸਕਦੇ ਹੋ ਆਪਣੇ ਜਦੋਂ ਆਪਾਂ ਆਂਸਰ ਸ਼ੁਰੂ ਕਰਨਾ ਨਾ। ਤੇ ਪਹਿਲਾਂ ਤੁਸੀਂ ਲਿਖ ਲਓਗੇ ਕਿ ਜਿੰਦਰਾ ਬੇਬੇ ਆਪਣੇ ਆਪ ਲਈ ਵਰਤਦੀ ਹੈ, ਕੁੰਜੀਆਂ ਜਾਣੀ ਚਾਬੀਆਂ ਬੱਚਿਆਂ ਲਈ ਵਰਤਦੀ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਹਨ ਉਹ ਖੁਸ਼ੀ ਦਾ ਸਾਧਨ ਹੁੰਦੇ ਹਨ, ਬੱਚਿਆਂ ਦੇ ਨਾਲ ਹੀ ਘਰ ਵਿੱਚ ਰੌਣਕ ਹੁੰਦੀ ਹੈ। ਠੀਕ ਹੈ, ਤੇ ਬੱਚਿਆਂ ਦੇ ਆਉਣ ਦੇ ਨਾਲ ਹੀ ਮਾਂ ਰੂਪੀ ਜਿੰਦਰਾ ਖੁੱਲਦਾ ਹੈ, ਕਿਉਂਕਿ ਜਦੋਂ ਇੱਕ ਔਰਤ ਮਾਂ ਬਣਦੀ ਹੈ ਤਾਂ ਉਹ ਉਹਦੇ ਲਈ ਸਭ ਤੋਂ ਜ਼ਿਆਦਾ ਖੁਸ਼ੀ ਦਾ ਪਲ ਹੁੰਦਾ ਹੈ। ਠੀਕ ਹੈ, ਜਦੋਂ ਉਹਦਾ ਬੱਚਾ ਘਰ ਹੁੰਦਾ ਹੈ ਤੇ ਰੌਣਕ ਲੱਗਦੀ ਹੈ ਬੱਚੇ ਦੇ ਨਾਲ। ਠੀਕ ਹੈ, ਤੇ ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਜਿੰਦਰਾ ਵੈਸੇ ਵੀ ਬਜ਼ੁਰਗਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਬਜ਼ੁਰਗ ਘਰ ਦੇ ਤਾਲੇ ਹੁੰਦੇ ਨੇ। ਆਪਾਂ ਕਹਿੰਦੇ ਨਾ ਕਿ ਜਿੰਨੀ ਦੇਰ ਤੱਕ ਸਾਡੇ ਬਜ਼ੁਰਗ ਬੈਠੇ ਹੋਏ ਹਨ ਸਾਨੂੰ ਕਿਸੇ ਵੀ ਗੱਲ ਦੀ ਕੋਈ ਚਿੰਤਾ ਨਹੀਂ ਹੁੰਦੀ, ਅਸੀਂ ਕਿਤੇ ਵੀ ਆ ਜਾ ਸਕਦੇ ਹਾਂ। ਠੀਕ ਹੈ, ਨੈਕਸਟ ਹੈ ਬੇਬੇ ਆਪਣੇ ਪੁੱਤਰਾਂ ਅਤੇ ਰਿਸ਼ਤੇਦਾਰਾਂ ਵਿਚਕਾਰ ਇੱਕ ਕੜੀ ਦਾ ਕੰਮ ਕਰਦੀ ਹੈ। ਕਿਵੇਂ ਕੜੀ? ਮਤਲਬ ਇੱਕ ਉਹ ਉਹਨਾਂ ਨੂੰ ਜੋੜ ਕੇ ਰੱਖਦੀ ਹੈ। ਕਿੱਦਾਂ ਜੋੜ ਕੇ ਰੱਖਦੀ ਹੈ? ਹਾਂਜੀ ਦੀਆ, ਮਹਿਲ ਵਿੱਚ ਰਹਿਣ ਕਰਕੇ ਬੇਬੇ ਨੂੰ ਮਿਲਣ ਲਈ ਉਸਦੇ ਪੁੱਤਰ ਰਿਸ਼ਤੇਦਾਰ ਉਸ ਨੂੰ ਮਿਲਣ ਲਈ ਜਾਂਦੇ ਸਨ ਅਤੇ ਆਪਸ ਵਿੱਚ ਹੀ ਉਹ ਮਿਲ ਲੈਂਦੇ ਸਨ। ਬੇਬੇ ਹੀ ਇੱਕ ਅਜਿਹੀ ਕੜੀ ਸੀ ਜਿਸ ਕਰਕੇ ਸਾਰੇ ਬੇਬੇ ਨੂੰ ਮਿਲਣ ਦੇ ਬਹਾਨੇ ਇਕੱਠੇ ਹੋ ਜਾਂਦੇ ਸਨ। ਉਸਨੂੰ ਲੱਗਦਾ ਸੀ ਕਿ ਜਦੋਂ ਉਹ ਨਹੀਂ ਰਹੇਗੀ ਤਾਂ ਇਹ ਰਾਜਧਾਨੀ ਟੁੱਟ ਜਾਵੇਗੀ। ਠੀਕ ਹੈ, ਓਕੇ ਰਮਨੀ। ਪਿੰਡ ਵਿੱਚ ਰਹਿਣ ਕਰਕੇ ਬੇਬੇ ਨੂੰ ਮਿਲਣ ਲਈ ਉਸਦੇ ਪੁੱਤਰ ਤੇ ਬਾਕੀ ਸਾਰੇ ਰਿਸ਼ਤੇਦਾਰ ਵੀ ਉਸਨੂੰ ਮਿਲਣ ਲਈ ਆ ਜਾਂਦੇ ਸਨ ਅਤੇ ਆਪਸ ਵਿੱਚ ਹੀ ਉਹ ਸਾਰੇ ਮਿਲ ਲੈਂਦੇ ਸਨ। ਬੇਬੇ ਹੀ ਇੱਕ ਅਜਿਹੀ ਕੜੀ ਸੀ ਜਿਸ ਕਰਕੇ ਸਾਰੇ ਬੇਬੇ ਨੂੰ ਮਿਲਣ ਦੇ ਬਹਾਨੇ ਇਕੱਠੇ ਹੋ ਜਾਂਦੇ ਸਨ। ਉਸਨੂੰ ਲੱਗਦਾ ਸੀ ਕਿ ਜਦੋਂ ਉਹ ਨਹੀਂ ਰਹੇਗੀ ਤਾਂ ਇੱਕ ਰਾਜਧਾਨੀ ਟੁੱਟ ਜਾਵੇਗੀ। ਠੀਕ ਹੈ, ਆਪਾਂ ਇਹਨੂੰ ਥੋੜਾ ਜਿਹਾ ਹੋਰ ਇਲੈਬੋਰੇਟ ਕਰ ਸਕਦੇ ਹਾਂ ਕਿ ਲੇਖਕ ਦੀ ਬੇਬੇ ਜਿਹੜੀ ਹੈ ਉਹ ਬਹੁਤ ਜ਼ਿਆਦਾ ਖੁੱਲੇ ਡੁੱਲੇ ਸੁਭਾਅ ਵਾਲੀ ਸੀ। ਠੀਕ ਹੈ, ਕਿ ਉਹ ਹੱਸਮੁੱਖ ਸੁਭਾਅ ਵਾਲੀ ਸੀ, ਇਸ ਲਈ ਉਸ ਨਾਲ ਪਿੰਡ ਵਿੱਚ ਸਾਰੇ ਪਿਆਰ ਕਰਦੇ ਸਨ, ਪਰ ਕਦੀ ਵੀ ਉਹਨੇ ਪੇਕੇ ਸਹੁਰੇ ਘਰ ਨੂੰ ਆਪਣਾ ਨਹੀਂ ਸੀ ਮੰਨਿਆ। ਪਰ ਫਿਰ ਵੀ ਜਿਹੜੇ ਆਸ ਪਾਸ ਦੇ ਗੁਆਂਢੀ ਸਨ, ਰਿਸ਼ਤੇਦਾਰ ਸਨ, ਖਾਸ ਕਰਕੇ ਉਹਦੇ ਭਰਾ ਭਾਬੀਆਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ, ਤੇ ਉਹਦੇ ਕਰਕੇ ਹੀ ਉਹਨੂੰ ਮਿਲਣ ਲਈ ਹਰ ਕੋਈ ਆਉਂਦਾ ਜਾਂਦਾ ਸੀ। ਠੀਕ ਹੈ, ਤੇ ਆਪਣੇ ਪੁੱਤਰਾਂ ਨਾਲ ਤੇ ਰਿਸ਼ਤੇਦਾਰਾਂ ਵਿਚਕਾਰ ਇੱਕ ਕੜੀ ਦਾ ਕੰਮ ਕਰਦੀ ਸੀ, ਕਿਉਂਕਿ ਜੇ ਉਹ ਸੀ ਤਾਂ ਉਹਦੇ ਪੁੱਤਰਾਂ ਨੂੰ ਵੀ ਮਿਲਣ ਉਹ ਆਉਂਦੇ ਸਨ। ਠੀਕ ਹੈ, ਸੋ ਇਸੇ ਤਰ੍ਹਾਂ ਹੀ ਉਹ ਬੈਲੈਂਸ ਬਣਾ ਕੇ, ਇੱਕ ਸੰਤੁਲਨ ਬਣਾ ਕੇ ਰੱਖਦੀ ਸੀ ਆਪਣੇ ਘਰ ਵਿੱਚ, ਆਪਣੇ ਪੁੱਤਰਾਂ ਵਿੱਚ ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ। ਠੀਕ ਹੈ, ਤੇ ਉਹਨੂੰ ਲੱਗਦਾ ਸੀਗਾ ਕਿ ਜੇ ਉਹ ਨਹੀਂ ਰਹੀ ਤਾਂ ਕੋਈ ਵੀ ਉਹਦੇ ਘਰ ਪਰਿਵਾਰ ਵਿੱਚ ਦੁਬਾਰਾ ਨਹੀਂ ਆਏਗਾ। ਠੀਕ ਹੈ, ਮਤਲਬ ਉਹਦੇ ਮਰਨ ਤੋਂ ਬਾਅਦ ਵਿੱਚ ਉਹਦੇ ਪੁੱਤਰਾਂ ਨੂੰ ਕੋਈ ਵੀ ਨਹੀਂ ਮਿਲੇਗਾ, ਤੇ ਉਹਨੂੰ ਲੱਗਦਾ ਸੀਗਾ ਕਿ ਜਿਹੜਾ ਇੱਕ ਮੈਂ ਪਿੰਡ ਵਸਾਇਆ ਹੈ ਜਾਂ ਮੈਂ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ, ਉਹ ਜਿਹੜੀ ਰਾਜਧਾਨੀ ਹੈ ਉਹ ਟੁੱਟ ਜਾਵੇਗੀ। ਠੀਕ, ਨੈਕਸਟ ਹੈ ਜਦੋਂ ਬੇਬੇ ਬਾਪੂ ਨਾ ਰਹੇ ਉਦੋਂ ਵੀ ਆਇਆ ਕਰੋਗੇ ਹੁਣ ਵਾਂਗ, ਇਹ ਸ਼ਬਦ ਕਿਸਨੇ ਕਿਸਨੂੰ ਅਤੇ ਕਿਉਂ ਕਹੇ? ਲਾਸਟ ਤੇ ਹੈ। ਠੀਕ ਹੈ, ਹਾਂਜੀ ਅਸ਼ਤੇ। ਇਹ ਸ਼ਬਦ ਬੇਬੇ ਜੀ ਲੇਖ ਵਿੱਚ ਲੇਖਕ ਦਾ ਛੋਟਾ ਭਰਾ ਉਦੋਂ ਹੌਲੀ ਜਿਹੀ ਆਖਦਾ ਹੈ ਜਦੋਂ ਉਹ ਪਰਿਵਾਰ ਸਮੇਤ ਖੁਸ਼ੀ ਜਾਂ ਗਮੀ ਦੇ ਮੌਕੇ ਜਾਂ ਤਿਥ ਤਿਉਹਾਰ ਤੇ ਉਹਨਾਂ ਨਾਲ ਕੁਝ ਦਿਨ ਗੁਜ਼ਾਰਨ ਮਗਰੋਂ ਉਹਨਾਂ ਤੋਂ ਵਿਛੜਨ ਲੱਗਦੇ। ਉਹ ਇਹ ਗੱਲ ਇਸ ਕਰਕੇ ਕਹਿੰਦਾ ਹੈ ਕਿਉਂਕਿ ਉਸਨੂੰ ਇਹ ਤੌਖਲਾ ਸੀ ਕਿ ਉਸਦੇ ਭਾਈ ਦੇ ਰਿਸ਼ਤੇਦਾਰ ਉਸਨੂੰ ਬੇਬੇ ਕਰਕੇ ਹੀ ਮਿਲਣ ਆਉਂਦੇ ਹਨ, ਜਦੋਂ ਉਹ ਨਾ ਰਹੇ ਤਾਂ ਸ਼ਾਇਦ ਉਹ ਹੁਣ ਵਾਂਗ ਨਾ ਆਇਆ ਕਰਨ। ਠੀਕ ਹੈ, ਹੋਰ ਕੋਈ ਸ਼ਬਦ ਕਿਸਨੇ ਆਖੇ ਸਨ ਤੇ ਕਿਉਂ ਆਖੇ ਸਨ? ਇਹ ਸ਼ਬਦ ਆਖੇ ਸੀ ਬੇਬੇ ਵਾਰਤਕ ਲੇਖ ਵਿੱਚ ਲੇਖਕ ਦੇ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਨੂੰ ਆਖੇ ਸਨ ਜਦੋਂ ਵੱਡਾ ਭਰਾ ਜਿਹੜਾ ਹੈ ਉਹ ਲੇਖਕ ਦਾ ਛੋਟਾ ਭਰਾ ਬੰਦਗੀ ਕਰਨ ਵਾਲਿਆਂ ਵਾਂਗ ਬਿਰਧ ਮਾਪਿਆਂ ਦੀ ਸੇਵਾ ਕਰਦਾ ਸੀ। ਹਰ ਖੁਸ਼ੀ ਗਮੀ ਅਤੇ ਤਿਥ ਤਿਉਹਾਰ ਵਕਤ ਉਹ ਸਾਰੇ ਜਣੇ ਉਸਦੀ ਕੋਠੀ ਜਾ ਪੁੱਛਦੇ ਤਾਂ ਰੌਣਕਾਂ ਖੁਸ਼ੀਆਂ ਅਤੇ ਮਿਲਾਪਾਂ ਦੇ ਮੇਲ ਲੱਗ ਜਾਂਦਾ। ਉਸ ਮੇਲੇ ਵਿੱਚ ਜਦ ਉਹ ਵਿਦਾ ਹੋ ਰਹੇ ਸਨ, ਜਦੋਂ ਘਰੋਂ ਜਾਣ ਲੱਗੇ ਸਨ ਤਾਂ ਉਸਦੇ ਛੋਟੇ ਭਰਾ ਨੇ ਹੌਲੀ ਜਿਹੀ ਉਹਨੂੰ ਪੁੱਛਿਆ ਕਿ ਜਦੋਂ ਇਹ ਸ਼ਬਦ ਉਦੋਂ ਆਖੇ ਗਏ ਜਦੋਂ ਘਰੋਂ ਜਾਣ ਲੱਗੇ ਸਨ
ਲੇਖਕ ਦੇ ਭਰਾ ਨੂੰ ਡਰ ਸੀ ਕਿ ਜਦ ਉਸਦੀ ਬੇਬੇ ਨਹੀਂ ਰਹਿਣਗੇ ਤਾਂ ਉਹ ਉਸਨੂੰ ਮਿਲਣ ਨਹੀਂ ਆਉਣਗੇ। ਭਰਾਵਾਂ ਦਾ ਮੋਹ ਪਿਆਰ ਉਹਨਾਂ ਚਿਰ ਹੀ ਰਹੇਗਾ, ਜਦੋਂ ਉਸਦੇ ਮਾਤਾ ਜੀ ਨਹੀਂ ਰਹੇਂਗੇ ਤਾਂ ਉਹ ਸਭ ਤੋਂ ਅਲੱਗ ਹੋ ਜਾਵੇਗਾ। ਠੀਕ ਹੈ, ਗੁੱਡ, ਯੈਸ ਸ਼ਮੀ। ਉਪਰੋਕਤ ਸ਼ਬਦ ਲੇਖਕ ਦੇ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਨੂੰ ਉਸ ਵਕਤ ਕਹੇ ਜਦੋਂ ਉਹ ਬੇਬੇ ਅਤੇ ਬਾਪੂ ਨੂੰ ਮਿਲਣ ਤੋਂ ਬਾਅਦ ਅੱਪੂ ਆਪਣੇ ਘਰ ਨੂੰ ਵਾਪਿਸ ਆਉਣ ਲੱਗੇ। ਉਸਨੇ ਮਹਿਸੂਸ ਕੀਤਾ ਕਿ ਜਿੰਨਾ ਚਿਰ ਬੇਬੇ ਬਾਪੂ ਜਿੰਦਾ ਹਨ, ਭਰਾਵਾਂ ਦਾ ਮੋਹ ਪਿਆਰ ਉਹਨਾਂ ਚਿਰ ਹੀ ਹੈ। ਜੇ ਉਹ ਜ਼ਿੰਦਾ ਨਹੀਂ ਰਹਿਣਗੇ ਤਾਂ ਇੱਕ ਰਾਜਧਾਨੀ ਟੁੱਟ ਜਾਏਗੀ ਤੇ ਕੋਈ ਉਹਨਾਂ ਨੂੰ ਮਿਲਣ ਨਹੀਂ ਆਵੇਗਾ। ਠੀਕ ਹੈ, ਗੁੱਡ, ਰਾਈਟ ਜੀ। ਛੋਟੇ ਭਰਾ ਨੇ ਵੱਡੇ ਭਰਾ ਨੂੰ ਕਹੇ ਜਦੋਂ ਉਹਨੂੰ ਲੱਗਦਾ ਸੀਗਾ ਕਿ ਬੇਬੇ ਜੀ ਹੁਣ ਬਿਮਾਰ ਹੋ ਗਏ ਨੇ, ਤਾਂ ਉਹਨੂੰ ਲੱਗਦਾ ਸੀ ਕਿ ਬੇਬੇ ਜੀ ਸ਼ਾਇਦ ਹੁਣ ਇਸ ਦੁਨੀਆ ਵਿੱਚ ਨਹੀਂ ਰਹਿਣਗੇ, ਤਾਂ ਕਿਉਂਕਿ ਉਹ ਜਿੰਦਰੇ ਬੇਬੇ ਆਪਣੇ ਆਪ ਨੂੰ ਕਹਿੰਦੀ ਸੀ ਤੇ ਬੱਚਿਆਂ ਨੂੰ ਕੁੰਜੀਆਂ ਕਹਿੰਦੀ ਸੀ, ਤਾਂ ਉਹ ਕਹਿੰਦੀ ਬੇਬੇ ਉਹਨੂੰ ਕਹਿੰਦੀ ਸੀ ਕਿ ਜਿੰਦਰਾ ਉਨੀ ਦੇਰ ਤੱਕ ਨਹੀਂ ਖੁੱਲ ਸਕਦਾ ਜਿੰਨੀ ਦੇਰ ਤੱਕ ਕੁੰਜੀ ਨਾ ਹੋਵੇ। ਠੀਕ ਹੈ, ਤੋ ਇਸ ਲਈ ਉਹ ਕਹਿੰਦੀ ਸੀ ਕਿ ਕਦੀ ਕਦਾਈ ਇੱਥੇ ਗੇੜਾ ਜ਼ਰੂਰ ਮਾਰ ਜਾਇਆ ਕਰੋ। ਫਿਰ ਉਹਦਾ ਭਰਾ ਵੀ, ਉਹਨੂੰ ਵੀ ਫਿਕਰ ਸੀ ਕਿਤੇ ਨਾ ਕਿਤੇ, ਤਾਂ ਉਹ ਕਹਿੰਦਾ ਸੀਗਾ ਕਿ ਜਿੰਨੀ ਦੇਰ ਤੱਕ ਬੇਬੇ ਬਾਪੂ ਜਿੰਦਾ ਹਨ, ਉਸੇ ਤਰ੍ਹਾਂ ਹੀ ਸਾਡਾ ਜਿਹੜਾ ਪਿਆਰ ਹੈ ਆਪਸ ਵਿੱਚ ਬਣਿਆ ਰਹੇਗਾ, ਕਿਉਂਕਿ ਮਾਂ ਪਿਓ ਦੇ ਮਰਨ ਤੋਂ ਬਾਅਦ ਵਿੱਚ ਭਰਾ ਭਰਾ ਦਾ ਵੀ ਸਾਥ ਨਹੀਂ ਰਹਿੰਦਾ। ਠੀਕ ਹੈ, ਤੇ ਜਿਸ ਤਰ੍ਹਾਂ ਦੀਆ ਨੇ ਕਿਹਾ ਕਿ ਇੱਕ ਰਾਜਧਾਨੀ ਟੁੱਟ ਸਕਦੀ ਹੈ, ਤੇ ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਹੈਗਾ, ਠੀਕ ਹੈ, ਕਿ ਕੋਈ ਇੰਨੀ ਦੂਰੋਂ ਜਾ ਕੇ ਆਪਣੇ ਘਰ ਵਾਪਿਸ ਆਵੇ, ਇਸ ਲਈ ਉਹ ਇਹਨੂੰ ਸਾਰੇ ਸ਼ਬਦ ਰਹੇ ਹਨ ਉਹ, ਜਾਂ ਇਹ ਗੱਲਾਂ ਉਹਨੂੰ ਕਹਿੰਦਾ ਹੈ। ਠੀਕ, ਲਾਸਟ ਕੁਐਸਚਨ ਹੈ, ਲੇਖਕ ਨੂੰ ਸੁਪਨੇ ਵਿੱਚ ਬੇਬੇ ਕੀ ਕੰਮ ਕਰਦੀ ਨਜ਼ਰ ਆਉਂਦੀ ਹੈ, ਆਪਣੇ ਸ਼ਬਦਾਂ ਵਿੱਚ ਲਿਖੋ। ਕਿਉਂਕਿ ਪਹਿਲਾਂ ਉਹ ਜਿੰਨਾ ਵੀ ਦੇਖਦਾ ਸੀ ਉਹ ਇੱਕ ਸੁਪਨਾ ਦੇਖਦਾ ਸੀ ਤੇ ਉਹਦੀ ਬੇਬੇ ਉਹਨੂੰ ਨਜ਼ਰ ਆਉਂਦੀ ਸੀ। ਹਾਂਜੀ ਅਰਸ਼ਪ੍ਰੀਤ। ਲੇਖਕ ਨੂੰ ਸੁਪਨੇ ਵਿੱਚ ਬੇਬੇ ਕਦੀ ਖੇਤ ਵਿੱਚ ਮਿਰਚਾਂ ਤੋੜਦੀ ਤੇ ਕਦੀ ਕਪਾਹ ਚੁਗਦੀ ਦਿਸਦੀ, ਕਦੀ ਉਹ ਵਛਰੂਆਂ ਦੀਆਂ ਬੂਥੀਆਂ ਪਲੋਸ ਰਹੀ ਹੁੰਦੀ ਤੇ ਕਦੀ ਮੱਝਾਂ ਨੂੰ ਥਾਪੀ ਦੇ ਰਹੀ ਹੁੰਦੀ। ਕਦੇ ਉਹ ਉਸਨੂੰ ਛੋਟੇ ਫਟੇ ਪੁਰਾਣੇ ਟਾਕਰੇ ਕਦੇ ਪਾਈ, ਕਦੀ ਪਾਥੀਆਂ ਬੱਥਦੀ। ਠੀਕ ਹੈ, ਹਾਂਜੀ ਬੀਆ। ਲੇਖਕ ਆਪਣੀ ਬੇਬੇ ਨਾਲ ਬਹੁਤ ਪਿਆਰ ਕਰਦਾ ਸੀ। ਉਹ ਬੇਬੇ ਲੇਖਕ ਦੀਆਂ ਸਪਨਿਆਂ ਵਿੱਚ ਆਉਂਦੀ ਸੀ ਤੇ ਉਹ ਉਸਨੂੰ ਵੇਖਦਾ ਸੀ ਕਿ ਉਹ ਖੇਤਾਂ ਵਿੱਚ ਮਿਰਚਾਂ ਤੋੜਦੀਆਂ ਹੈ, ਕਦੇ ਕਪਾਹ ਚੁਗਦੀ ਹੈ, ਕਦੇ ਕੱਟਿਆਂ ਵੱਛਿਆਂ ਦੀਆਂ ਬੂਥੀਆਂ ਪਲੋਸਦੀ ਹੈ, ਕਦੇ ਮੱਝਾਂ ਨੂੰ ਥਾਪੀਆਂ ਦਿੰਦੀ ਹੈ, ਤੇ ਫਟੇ ਪੁਰਾਣੇ ਤਾਕੀਆਂ ਵਾਲੇ ਖੱਦਰ ਦੇ ਕੱਪੜੇ ਪਾਈ, ਮਿੱਟੀ ਕੱਟੇ ਵਿੱਚ ਲੱਥ ਪੱਥ ਝਾੜੂ ਦਿੰਦੀ ਅਤੇ ਪਾਥੀਆਂ ਪੱਥਦੀ ਨਜ਼ਰ ਆਉਂਦੀ ਹੈ। ਉਹ ਆਪਣੀ ਬੇਬੇ ਨੂੰ ਬਹੁਤ ਯਾਦ ਕਰਦਾ ਹੈ ਤੇ ਹਰ ਵੇਲੇ ਆਪਣੇ ਬੇਬੇ ਬਾਰੇ ਸੋਚਦਾ ਹੈ। ਠੀਕ ਹੈ, ਗੁੱਡ, ਰਾਈਟ ਬੇਟਾ। ਕਿਉਂਕਿ ਲੇਖਕ ਆਪਣੀ ਬੇਬੇ ਨਾਲ ਬਹੁਤ ਪਿਆਰ ਕਰਦਾ ਸੀ, ਠੀਕ ਹੈ, ਉਹਦੇ ਤੋਂ ਬਿਨਾਂ ਉਹ ਇੱਕ ਪਲ ਵੀ ਨਹੀਂ ਸੀ ਰਹਿੰਦਾ। ਉਹਨੂੰ ਬੇਬੇ ਦੇ ਹੋਣ ਦੇ ਨਾਲ ਜਿੰਨੇ ਵੀ ਦਿਨ ਸਨ ਉਹ ਤਿਉਹਾਰਾਂ ਵਰਗੇ ਲੱਗਦੇ ਸੀ। ਜਦੋਂ ਉਹ ਨਹੀਂ ਹੁੰਦੇ ਸਨ ਤਾਂ ਲੇਖਕ ਗੁੰਮਸੁੰਮ ਰਹਿੰਦਾ ਸੀ, ਕਿਸੇ ਨਾਲ ਵੀ ਕੋਈ ਗੱਲ ਨਹੀਂ ਸੀ ਕਰਦਾ। ਤੇ ਲੇਖਕ ਦੀ ਬੇਬੇ ਨੂੰ ਲੇਖਕ ਦੀ ਬੇਬੇ ਉਹਦੇ ਹਮੇਸ਼ਾ ਸੁਪਨਿਆਂ ਵਿੱਚ ਆਉਂਦੀ ਸੀ। ਫਿਰ ਜਿਹੜੇ ਕੰਮ ਅਰਸ਼ਪ੍ਰੀਤ ਦੇ ਦੀਆਂ ਦੱਸੇ, ਕਦੀ ਮਿਰਚਾਂ ਤੋੜਦੀ, ਕਦੀ ਕਪਾਹ ਚੁਗਦੀ, ਕਦੀ ਫਟੇ ਪੁਰਾਣੇ ਕੱਪੜੇ ਪਾ ਕੇ ਉਹ ਲੱਤ-ਪੱਤ ਝਾੜੂ ਮਾਰ ਰਹੀ ਹੁੰਦੀ, ਠੀਕ ਹੈ, ਕਦੀ ਮੱਝਾਂ ਨੂੰ ਸਵਾਰ ਰਹੀ ਜਾਂ ਮੱਝਾਂ ਨੂੰ ਨਹਿਲਾ ਰਹੀ ਹੁੰਦੀ, ਬੂਥੀਆਂ ਮਤਲਬ ਉਹਨਾਂ ਦੇ ਮੂੰਹ ਪਲੋਸ ਰਹੀ ਹੁੰਦੀ, ਠੀਕ ਹੈ, ਤੇ ਕਦੀ ਪਾਥੀਆਂ ਪੱਥਦੀ ਹੋਈ, ਕਦੀ ਘਰ ਦੀ ਲੀਪਾ ਪੋਚੀ ਕਰਦੀ ਹੋਈ, ਉਹਨੂੰ ਸੁਪਨੇ ਦੇ ਵਿੱਚ ਉਹ ਹਮੇਸ਼ਾ ਨਜ਼ਰ ਆਉਂਦੀ ਸੀ। ਠੀਕ ਹੈ, ਇਸ ਤਰ੍ਹਾਂ ਬੇਬੇ ਤੇ ਲੇਖਕ ਦਾ ਆਪਸ ਵਿੱਚ ਬਹੁਤ ਸਾਰਾ ਲਗਾਵ ਸੀ। ਕਲੀਅਰ ਹੈ? ਤੇ ਕੁਸ਼ਚਨ ਆਨਸਰਸ ਨੇ ਬੇਟਾ ਆਈ ਥਿੰਕ 9 ਨੇ, ਇਹਨਾਂ ਨੂੰ ਤੁਸੀਂ ਫੇਅਰ ਕਾਪੀ ਤੇ ਕਰ ਲਿਓ, ਠੀਕ ਹੈ, ਔਰ ਜਿਹਨੂੰ ਕਿਸੇ ਵੀ ਕੁਸ਼ਚਨ ਦੇ ਵਿੱਚ ਡਾਊਟ ਹੋਏ ਤਾਂ ਪੁੱਛ ਮੈਨੂੰ ਲਓ, ਰਾਈਟ, ਕਿਉਂਕਿ 4-5 ਬੱਚਿਆਂ ਨੇ ਹੀ ਪਾਰਟੀਸਪੇਟ ਕੀਤਾ ਹੈ, ਬਾਕੀ ਨਹੀਂ। ਹੋਪਫੁਲੀ ਤੁਹਾਨੂੰ ਕਲੀਅਰ ਹੋ ਗਏ ਹੋਣਗੇ, ਠੀਕ ਹੈ, ਈਜ਼ੀ ਹੈ, ਰਾਈਟ, ਹਰ ਇੱਕ ਕੁਸ਼ਚਨ 2-2 ਬੱਚਿਆਂ ਨੇ ਤਾਂ 3-3 ਬੱਚਿਆਂ ਨੇ ਤਾਂ ਬੋਲਿਆ ਹੀ ਬੋਲਿਆ ਹੈ। ਵੈਰੀ ਗੁੱਡ, ਤੋਂ ਹੋ ਜਾਓ, ਅਗਰ ਕਿਸੇ ਨੂੰ ਕੋਈ ਵੀ ਡਾਊਟ ਹੈ ਤਾਂ ਮੈਨੂੰ ਪੁੱਛ ਲਓ, ਠੀਕ ਹੈ, ਔਰ ਤੁਹਾਡੀ ਹੁਣ ਕਲਾਸ ਮੰਡੇ ਲੱਗਣੀ ਹੈ, ਤਾਂ ਮੰਡੇ ਆਪਾਂ ਪੋਇਮ ਕਰਾਂਗੇ ਮਾਤਾ ਗੁਜਰੀ ਦੀ, ਠੀਕ ਹੈ, ਸਾਹਿਤਮਾਲਾ ਬੁੱਕ ਵਿੱਚ ਹੀ ਹੈ, ਠੀਕ ਹੈ, ਔਰ ਇਹਦੇ ਵਿੱਚੋਂ ਦੀ ਬੱਚੇ ਤੁਹਾਨੂੰ ਸਿਲੇਬਸ ਮੈਂ ਤੁਹਾਨੂੰ ਸੈਂਡ ਕਰ ਦੇਵਾਂਗੀ, ਠੀਕ ਹੈ, ਇਹਦੇ ਵਿੱਚੋਂ ਦੀ
ਤੁਹਾਨੂੰ ਸਿਰਫ ਵਾਰਤਕ ਦੇ ਵਿੱਚੋਂ ਦੀ 4 ਮਾਰਕਸ ਦੇ ਕੁਐਸਚਨ ਹੀ ਆਣੇ ਨੇ, 1 ਵਰਡ ਨਹੀਂ ਆਣੇ, ਤੇ ਕਵਿਤਾ ਤੇ ਕਹਾਣੀ ਦੇ ਵਿੱਚੋਂ ਦੀ ਤੁਹਾਨੂੰ 1 ਮਾਰਕਸ ਕੁਐਸਚਨ ਆਣੇ ਨੇ, ਠੀਕ ਹੈ। ਕਹਾਣੀ ਵਿੱਚੋਂ ਦੀ 2 ਮਾਰਕਸ ਦੇ ਕੁਐਸਚਨ ਵੀ ਆ ਸਕਦੇ ਨੇ, ਰਾਈਟ। ਤੋ ਤਿਆਰੀ ਆਪਾਂ ਉਸ ਅਕੋਰਡਿੰਗਲੀ ਕਰਨੀ ਹੈ ਜਿੱਦਾਂ ਕਿ ਤੁਹਾਡਾ ਸਿਲੇਬਸ ਹੈ, ਠੀਕ ਹੈ। ਆਪੇ ਲਿਟਰੇਚਰ ਪਾਠ ਖਤਮ ਹੋ ਜਾਏਗਾ ਤੇ ਫਿਰ ਆਪਾਂ ਗ੍ਰੈਮਰ ਪੋਰਸ਼ਨ ਵੱਲ ਚੱਲਾਂਗੇ, ਠੀਕ ਹੈ।